It is a real joy for us to be here and to share our time with you. ਇਹ ਸੱਚਮੁੱਚ ਇੱਕ ਖੁਸ਼ੀ ਦੀ ਗੱਲ ਹੈ ਕਿ ਅਸੀਂ ਤੁਹਾਡੇ ਵਿੱਚ ਆਏ ਤੇ ਆਪਣਾ ਸਮਾਂ ਬਤੀਤ ਕਰ ਆਪਣੀ ਖੁਸ਼ੀ ਨੂੰ ਤੁਹਾਡੇ ਵਿੱਚ ਦੱਸ ਸਕੀਏ। You know, you are part of a large health services family in the Salvation Army. ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤੁਸੀਂ ਉਹ ਪਰਿਵਾਰ ਹੋ ਜਿਹੜੀ ਬਹੁਤ ਵੱਡਾ ਇੱਕ ਪਰਿਵਾਰ ਹੈ ਮੁਕਤੀ ਫੌਜ ਦਾ ਉਹਦਾ ਹਿੱਸਾ ਹੋ। In the last week, we have visited 2 hospitals in Indonesia. ਅਸੀਂ ਇੰਡੋਨੇਸ਼ੀਆ ਦੇ ਵਿੱਚ ਹੁਣੇ 2 ਹਸਪਤਾਲਾਂ ਦੇ ਵਿੱਚ ਵਿਜ਼ਿਟ ਕਰਕੇ ਆਏ ਹਾਂ। In the last few months, we have visited 2 other hospitals in India. ਅਤੇ ਹਿੰਦੁਸਤਾਨ ਦੇ ਵਿੱਚ ਵੀ ਅਸੀਂ 2 ਹੋਰ ਹਸਪਤਾਲਾਂ ਦੇ ਵਿੱਚ ਪਿਛਲੇ ਮਹੀਨੇ ਯਾਤਰਾ ਕੀਤੀ ਹੈ। The Salvation Army has 26 hospitals around the world. ਮੁਕਤੀ ਫੌਜ ਦੇ ਕੋਲ ਪੂਰੇ ਸੰਸਾਰ ਭਰ ਵਿੱਚ 26 ਹਸਪਤਾਲ ਨੇ। There are 156 hospitals and clinics around the world. ਤੇ ਪੂਰੇ ਮਿਲਾ ਕੇ ਜਿਹੜੇ ਕਲੀਨਿਕ ਹੈ 156 ਜਿਹੜੀ ਕਲੀਨਿਕਸ ਹੈ ਪੂਰੇ ਸੰਸਾਰ ਭਰ ਵਿੱਚ ਹਨ। So you are part of a large family of healthcare providers. ਇਸ ਕਰਕੇ ਤੁਸੀਂ ਸਿਹਤ ਵਿਭਾਗ ਦੇ ਇੱਕ ਵੱਡੀ ਪਰਿਵਾਰ ਦਾ ਹਿੱਸਾ ਹੋ। And nursing students in the Salvation Army. ਤੇ ਤੁਸੀਂ ਮੁਕਤੀ ਫੌਜ ਦੇ ਜਿਹੜੇ ਨਰਸਿੰਗ ਸਟੂਡੈਂਟ ਆ ਉਹ ਵੀ ਇਸ ਦਾ ਹਿੱਸਾ ਹੋ। Now why is that important? So why is that important? ਤੇ ਮੈਨੂੰ ਇਹ ਦੱਸੋ ਕਿ ਇਹ ਖਾਸ ਕਿਉਂ ਹੈ? The Salvation Army's mission, international mission, is to preach the gospel of Jesus Christ and meet human need in His name without discrimination. ਮੁਕਤੀ ਫੌਜ ਦਾ ਜਿਹੜਾ ਮਿਸ਼ਨ ਹੈ ਮਕਸਦ ਹੈ ਉਹ ਇਹੋ ਹੈ ਕਿ ਪ੍ਰਚਾਰ ਨੂੰ ਕਰਨਾ ਹਿਊਮੈਨਿਟੀ ਨੂੰ ਬਚਾਉਣਾ ਬਿਨਾਂ ਕੋਈ ਪੱਖਪਾਤ ਦੇ ਸੇਵਾਵਾਂ ਨੂੰ ਦੇਣਾ। All you officers, you already know that, I hope. ਮੈਨੂੰ ਪਤਾ ਹੈ ਕਿ ਸਾਡੇ ਆਫੀਸਰ ਸਾਡੇ ਸਾਲਵੇਸ਼ਨ ਆਰਮੀ ਦੇ ਸਾਰੇ ਕੰਮਾਂ ਨੂੰ ਜਾਣਦੇ ਆ। But it's important that we are reminded of why we are who we are in the societies in which we work. ਪਰ ਮੈਂ ਇਹ ਦੱਸਣਾ ਚਾਹਾਂਗਾ ਕਿ ਸਾਨੂੰ ਯਾਦ ਰੱਖਣ ਦੀ ਲੋੜ ਹੈ ਅਸੀਂ ਕਿਉਂ ਆਏ ਆ ਤੇ ਸਮਾਜ ਵਾਸਤੇ ਕਾਹਦੇ ਲਈ ਆਏ ਆ। Healthcare is an important ministry opportunity of the Salvation Army. ਸਿਹਤ ਵਿਭਾਗ ਜਿਹੜਾ ਹੈ ਮੁਕਤੀ ਫੌਜ ਦੇ ਵਿੱਚ ਇੱਕ ਬਹੁਤ ਮਹੱਤਵ ਰੱਖਦਾ ਹੈ। And here's why. And here is why it is important. ਇਹੋ ਹੀ ਸਵਾਲ ਸੀ ਜਿਹੜਾ ਮੈਂ ਕਿਹਾ ਕਿ ਕਿਉਂ ਜ਼ਰੂਰੀ ਹੈ। In the Gospel of John, chapter 5, ਯਹੂਨਾ 5 ਅਧਿਆਏ ਵਿੱਚ ਤੁਸੀਂ ਜਾਣਦੇ ਹੋ Jesus is walking around a very large fountain where many people with disabilities have been staying. ਤੁਸੀਂ ਜਾਣਦੇ ਹੋ ਉਸ ਅਧਿਆਏ ਦੇ ਵਿੱਚ ਇੱਕ ਤਲਾਬ ਹੈ ਜਿਸ ਦੇ ਆਲੇ ਦੁਆਲੇ ਬਹੁਤ ਸਾਰੇ ਮਰੀਜ਼ ਹਨ ਜੋ ਚੰਗਾ ਹੋਣਾ ਚਾਹੁੰਦੇ ਸੀ। Now the tradition in that day ਉਹਨਾਂ ਦਿਨਾਂ ਦੇ ਵਿੱਚ ਇੱਕ ਰਿਵਾਜ ਹੁੰਦਾ ਸੀ was that if you see the water of the fountain move, ਜੇਕਰ ਤੁਸੀਂ ਪਾਣੀ ਨੂੰ ਹਿਲਦਾ ਜਾਂ ਚੱਲਦਾ ਵੇਖੋਗੇ the assumption was an angel was moving the water, so to get into the water, when the angel moved the water, ਉਹਦਾ ਮਤਲਬ ਇਹ ਹੁੰਦਾ ਸੀ ਕਿ ਪਾਣੀ ਦੇ ਵਿੱਚ ਖੁਦ ਫਰਿਸ਼ਤਾ ਉਤਰ ਆਇਆ ਹੈ ਤੇ ਪਾਣੀ ਦੇ ਵਿੱਚ ਚੱਲ ਰਿਹਾ ਹੈ ਤੇ ਇਸ ਕਰਕੇ ਹਰ ਇੱਕ ਨੂੰ ਜਲਦੀ ਛਾਲ ਮਾਰ ਕੇ ਫਰਿਸ਼ਤੇ ਦੇ ਲਾਗੇ ਪਹੁੰਚਣਾ ਪੈਂਦਾ ਸੀ। The belief was that you would be healed if you could get into that water. ਉਹ ਇਹ ਕਿਹਾ ਜਾਂਦਾ ਸੀ ਕਿ ਜਿਵੇਂ ਹੀ ਤੁਸੀਂ ਪਾਣੀ ਦੇ ਵਿੱਚ ਵੜੋਗੇ ਤੁਸੀਂ ਸਾਰੀਆਂ ਬਿਮਾਰੀਆਂ ਤੋਂ ਚੰਗੇ ਹੋ ਜਾਓਗੇ। So we have disabled people. ਸੋ ਉਸ ਵੇਲੇ ਸਾਡੇ ਕੋਲ ਬਿਮਾਰ ਲੋਕ ਸੀ ਹੁਣ ਵੀ ਹਨ। A cultural belief. ਜਿਹੜੇ ਸਾਡੇ ਰੀਤੀ ਰਿਵਾਜਾਂ ਤੇ ਵਿਸ਼ਵਾਸ ਰੱਖਦੇ ਨੇ ਉਹ ਵੀ ਲੋਕ ਹਨ। And Jesus coming into that space.
ਤੇ ਯੀਸ਼ੂ ਮਸੀਹ ਇਹਨਾਂ ਸਾਰੇ ਰਿਵਾਜਾਂ ਦੇ ਵਿਚਕਾਰ ਖੜਾ ਹੋ ਜਾਂਦਾ ਹੈ। So Jesus meets a man who has been disabled for 37 years. ਤੇ ਯੀਸ਼ੂ ਮਸੀਹ ਉਸ ਇਨਸਾਨ ਨੂੰ ਜੋ 37-38 ਸਾਲਾਂ ਦਾ ਬਿਮਾਰ ਸੀ ਉਸ ਨੂੰ ਉਹਦੇ ਕੋਲ ਖਲੋ ਜਾਂਦੇ ਹਨ। And he meets the man and he asks them, "Do you want to be healed?" ਤੇ ਉਹਦੇ ਕੋਲ ਜਾ ਕੇ ਉਹਨੂੰ ਇੱਕੋ ਸਵਾਲ ਪੁੱਛਿਆ, ਤੂੰ ਕੀ ਚੰਗਾ ਹੋਣਾ ਚਾਹੁੰਦਾ ਹੈ? And the man doesn't say yes. The man says, "You see, I have no one to help me into the water in order for me to be healed." ਉਸ ਇਨਸਾਨ ਨੇ ਸਾਫ਼-ਸਾਫ਼ ਨਹੀਂ ਕਿਹਾ ਕਿ ਮੈਂ ਚੰਗਾ ਹੋਣਾ ਚਾਹੁੰਦਾ ਹੈ, ਬਲਕਿ ਉਹ ਬਹਾਨੇ ਜੇ ਬਣਾਉਣ ਲੱਗਾ ਕਿ ਮੇਰੇ ਨਾਲ ਤੇ ਕੋਈ ਹੈ ਵੀ ਨਹੀਂ ਹੈ, ਕੌਣ ਮੈਨੂੰ ਥੱਲੇ ਉਤਾਰੇਗਾ, ਮੈਂ ਚੱਲ ਨਹੀਂ ਸਕਦਾ। Two principles I see from that passage that are relevant to all of you working in healthcare. ਇਸ ਅਧਿਆਇ ਦੇ ਵਿੱਚੋਂ ਮੈਨੂੰ ਦੋ ਸਿਧਾਂਤ ਲੱਭੇ ਨੇ ਜੋ ਤੁਸੀਂ ਇੱਥੇ ਕੰਮ ਕਰ ਰਹੇ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਨੇ। The first principle is that the man says, "I have no one." ਪਹਿਲਾ ਸਿਧਾਂਤ ਇਹ ਸੀ ਕਿ ਉਸ ਇਨਸਾਨ ਨੇ ਕਿਹਾ ਕਿ ਮੇਰਾ ਕੋਈ ਵੀ ਦੁਨੀਆ ਵਿੱਚ ਨਹੀਂ ਹੈ। See, in this community, that is not true. ਇਹ ਜਿਹੜਾ ਸੰਸਾਰ ਹੈ ਇਹ ਸੱਚ ਨਹੀਂ ਹੈ। For all the people that come to this hospital, they have you. ਪੂਰੇ ਜਿਹੜੇ ਹਸਪੀਟਲ ਦੇ ਵਿੱਚ ਬਿਮਾਰ ਆਉਂਦੇ ਆ ਉਹਨਾਂ ਵਾਸਤੇ ਤੁਸੀਂ ਖੜੇ ਹੋ। And I suspect that when you go home, people know where you work, and if they were in trouble, you could help them at home also. ਹਾਂ, ਇਹ ਵੀ ਜ਼ਰੂਰੀ ਹੈ ਕਿ ਜਦੋਂ ਤੁਸੀਂ ਕੰਮ ਤੋਂ ਘਰ ਵੀ ਚਲੇ ਜਾਂਦੇ ਹੋ, ਲੋਕ ਤੁਹਾਨੂੰ ਪਛਾਣਦੇ ਨੇ ਤੇ ਤੁਹਾਨੂੰ ਕਹਿੰਦੇ ਆ ਕਿ ਇਹ ਹਸਪਤਾਲ 'ਚ ਕੰਮ ਕਰਦੇ ਆ ਤੇ ਤੁਸੀਂ ਸਾਡਾ ਇਲਾਜ ਕਰੋ। So the people in this community cannot say, "I have no one," because they have you. ਇਸ ਹੁਣ ਸੰਸਾਰ ਵਿੱਚ ਸਮਾਜ ਵਿੱਚ ਕੋਈ ਇਹ ਨਹੀਂ ਕਹਿ ਸਕਦਾ ਕਿ ਮੇਰਾ ਦੁਨੀਆ ਵਿੱਚ ਕੋਈ ਨਹੀਂ ਹੈ, ਕਿਉਂਕਿ ਤੁਸੀਂ ਉਹਨਾਂ ਦੀ ਚੰਗਿਆਈ ਵਾਸਤੇ ਬੈਠੇ ਹੋ। And they don't need to rely on cultural practices or mythical beliefs. They can rely on science, on practical healthcare systems that are taking place in this hospital. ਹੁਣ ਸਮਾਜ ਨੂੰ ਵਹਿਮਾਂ ਭਰਮਾਂ 'ਚ ਲੋੜ ਨਹੀਂ ਹੈ, ਕਲਚਰ ਲੋੜ ਨਹੀਂ ਹੈ, ਸਮਾਜਿਕ ਵਹਿਮਾਂ ਦੀ ਲੋੜ ਨਹੀਂ ਹੈ, ਤੇ ਹੁਣ ਸਾਨੂੰ ਸਾਇੰਸ ਦੇ ਉੱਤੇ ਨਿਰਭਰ ਰਹਿਣਾ ਚਾਹੀਦਾ ਹੈ ਤੇ ਸਾਨੂੰ ਜਿਹੜਾ ਤਜਰਬੇ ਦੇ ਨਾਲ ਸਮਝਣਾ ਚਾਹੀਦਾ ਕਿ ਹੁਣ ਹਾਲਾਤ ਕਿਹੜੇ ਨੇ। No one can say, "I have no one," because they have you. ਹੁਣ ਕੋਈ ਵੀ ਮਰੀਜ਼ ਇਹ ਨਹੀਂ ਕਹਿ ਸਕਦਾ ਕਿ ਮੇਰਾ ਕੋਈ ਨਹੀਂ ਹੈ, ਕਿਉਂਕਿ ਤੁਸੀਂ ਉਹਨਾਂ ਵਾਸਤੇ ਖੜੇ ਹੋ। That's the first principle. That's the principle of our mission statement that says meeting human need without discrimination. ਇਹ ਪਹਿਲਾ ਸਿਧਾਂਤ ਸੀ ਜੋ ਸਾਡੀ ਸਾਲਵੇਸ਼ਨ ਆਰਮੀ ਦੀ ਇੱਕ ਮਿਸ਼ਨ ਹੈ। ਉਹ ਕਹਿੰਦੀ ਹੈ ਕਿ ਇਨਸਾਨੀਅਤ ਦੀ ਜ਼ਰੂਰਤਾਂ ਨੂੰ ਪੂਰਾ ਕਰਨਾ ਬਿਨਾਂ ਕਿਸੇ ਪੱਖਪਾਤ ਦੇ। What about the other part of the mission statement? ਹੁਣ ਦੂਸਰਾ ਹਿੱਸਾ ਸੀ ਆਪਣੀ ਮਿਸ਼ਨ ਸਟੇਟਮੈਂਟ ਦਾ ਵੇਖੀਏ, Preaching the gospel of Jesus Christ. ਯੀਸ਼ੂ ਮਸੀਹ ਦਾ ਪ੍ਰਚਾਰ ਨੂੰ ਫੈਲਾਉਣਾ। See, when Jesus was meeting that man at the fountain, ਜਦੋਂ ਉਹ ਇਨਸਾਨ ਯੀਸ਼ੂ ਮਸੀਹ ਨੂੰ ਤਲਾਬ ਦੇ ਕਿਨਾਰੇ ਮਿਲ ਰਿਹਾ ਸੀ, ਗੱਲ ਕਰ ਰਿਹਾ ਸੀ, that man did not realize who Jesus was. ਉਹਨੂੰ ਉਦੋਂ ਪਤਾ ਨਹੀਂ ਸੀ ਕਿ ਇਹ ਬੰਦਾ ਜਿਹੜਾ ਮੇਰੇ ਨਾਲ ਗੱਲ ਕਰ ਰਿਹਾ ਯੀਸ਼ੂ ਮਸੀਹ ਹੈ ਕੌਣ ਹੈ। If he had known who Jesus was, he certainly would have said, "I have no one to help me. Who are you? I have no one. I don't know what to do." That's what he said, because he didn't know Jesus. ਉਹ ਜਦੋਂ ਯਿਸੂ ਮਸੀਹ ਨੂੰ ਮਿਲਦਾ ਹੈ ਤਾਂ ਉਹ ਇਸੇ ਤਰੀਕੇ ਦੇ ਨਾਲ ਅਜੀਬੋ-ਗਰੀਬ ਸੋਚਾਂ ਵਿੱਚ ਪੈ ਜਾਂਦਾ ਹੈ, ਪਤਾ ਕਰਦਾ ਕਿ ਮੈਂ ਕੀ ਕਰਾਂ, ਕਿਹਦੇ ਕੋਲ ਜਾਵਾਂ, ਇਹ ਜੋ ਮੈਨੂੰ ਕਹਿ ਰਿਹਾ ਆ ਤੇ ਮੈਂ ਇਹਨੂੰ ਜਵਾਬ ਕੀ ਦਵਾਂ। ਇਸ ਕਰਕੇ ਉਹ ਇੱਧਰ ਉੱਧਰ ਤੱਕਦਾ ਹੈ। The other part of our mission statement speaks about
preaching the gospel of Jesus Christ because it speaks to the motivation that we have in order to provide health care services. ਇਸੇ ਲਈ ਹੀ ਦੂਸਰਾ ਜਿਹੜਾ ਹਿੱਸਾ ਹੈ ਸਾਡੀ ਮਿਸ਼ਨ ਸਟੇਟਮੈਂਟ ਦਾ ਉਹ ਇਹ ਹੈ ਕਿ ਯੀਸ਼ੂ ਮਸੀਹ ਦੇ ਸ਼ਬਦਾਂ ਦਾ ਪ੍ਰਚਾਰ ਕਰੋ, ਉਹ ਸ਼ਬਦਾਂ ਦੇ ਨਾਲ, ਜਿਨ੍ਹਾਂ ਸ਼ਬਦਾਂ ਦੇ ਨਾਲ ਲੋਕਾਂ ਨੂੰ ਹੌਸਲਾ ਮਿਲਦਾ ਹੈ, ਤਸੱਲੀ ਮਿਲਦੀ ਹੈ ਔਰ ਸ਼ਾਂਤੀ ਮਿਲਦੀ ਹੈ। To provide support, assistance to somebody in need is an act of grace. ਜਦੋਂ ਅਸੀਂ ਕਿਸੇ ਦੇ ਲਈ ਸਹਾਇਕ ਬਣ ਜਾਂਦੇ ਹਾਂ ਤਾਂ ਅਸੀਂ ਉਸ ਸਿਧਾਂਤ ਨੂੰ ਜੋ ਖੁਦਾਵੰਦ ਨੇ ਦਿੱਤਾ ਹੈ ਪੂਰਾ ਕਰਦੇ ਹਾਂ। We don't have to preach with words, we can preach with actions. ਸਾਨੂੰ ਜ਼ਰੂਰਤ ਨਹੀਂ ਹੈ ਕਿ ਇਸ ਵਚਨ ਨੂੰ ਪੜ੍ਹ ਕੇ ਜ਼ਿਆਦਾ ਸੁਣਾਉਣ ਦੀ, ਅਸੀਂ ਆਪਣੇ ਕੰਮਾਂ ਤੋਂ ਵੀ ਵਚਨ ਨੂੰ ਫੈਲਾ ਸਕਦੇ ਹਾਂ। So every time you are supporting somebody in the community or